अंगद प्रताप जूड़ी वाले रुमाल कितने रखे है जूड़ी कितने गया है ना
ਘਟ ਗਿਆ ਨੇ ਜਿਆ ਕ੍ਰੀਮ ਸਾਦੀ ਹੈ ਨਾ ਮੈਨੂੰ ਆਪਣੇ ਖਾਣ ਦੇ ਮੇਰੀ ਕਾਲੀ ਪੈਂਟ ਚਿੱਟੀ ਕਰਕੇ ਕੱਲੇਗਾ ਚੱਲ ਉੱਧਰ ਚੱਲ ਅੰਗਦ ਉਰਾ ਇਹਨੇ ਤੁਹਾਨੂੰ ਐਵੇਂ ਅੰਦਰ ਲੈ ਜਾਣਾ ਹੈ ਨਾ ਐਵੇਂ ਲੈ ਜਾਏਗਾ ਅੰਦਰ ਵੇਖਿਆ ਜੀ ਮਨ ਦਾ ਕਢਾਈ ਆਪਣੇ ਥੱਲੇ ਜਾਣ ਅੰਗਦ ਪ੍ਰਤਾਪ ਪ੍ਰਨੀਤ ਇੱਥੇ ਲੈ ਕੇ ਆਓ ਆ ਵੇਖ ਭਾਊ ਅੰਗਦ ਆ ਵੇਖੋ ਉਹ ਵੀ ਅੰਗਦ ਉਹ ਵੇਖੋ ਕੀ ਲਾਠੀ ਚੱਕਦੇ ਪਏ ਉਹਦੇ ਚ
उठ लगा सदन गई उन्होंने चलाओ ताई बेगा हरे बाय बाय ਬੰਗਲਾ ਭੂਤ ਭੂਤ ਬੰਗਲਾ थोड़ा जोर ना दबना चल गई ਚਲਾਇਆ ਅੰਗਦ ਫਿਰ
ਸ਼ਬਦ ਤੇ ਅੰਨ ਦੇ ਲੰਗਰਾਂ ਨੂੰ ਤੇਗਾਂ ਦੀ ਵਾੜ ਕੀਤੀ। ਚੌਧਰੀਆਂ ਦੀ ਚੌਧਰ ਨੂੰ ਗਰੀਬ ਗੁਰਬਾ ਲਲਕਾਰਨ ਲੱਗਾ, ਅੰਮ੍ਰਿਤ ਛਕ ਸਰਦਾਰ ਅਖਵਾਉਣ ਲੱਗਾ। ਗੁਰੂ ਨਾਨਕ ਦੀ ਫੁਲਵਾੜੀ ਉਜਾੜਨ ਲਈ ਜਦ ਬਾਈ ਧਾਰ ਦੇ ਰਾਜਿਆਂ ਤੇ ਮੁਗਲੀਆ ਸਲਤਨਤ ਨੇ ਮਿਲ ਕੇ ਹਮਲਾ ਕੀਤਾ ਤਾਂ ਸਿੱਖੀ ਦਾ ਬੀਜ ਸਗੋਂ ਖਿਲਰ ਕੇ ਜੰਗਲ ਤੇ ਰੋਹੀਆਂ ਮਹਿਕਾਉਣ ਲੱਗਾ। ਗੁਰੂ ਕਿਆ ਸਿੰਘਾਂ ਨੇ ਆਨੰਦਾਂ ਦੀ ਪੁਰੀ ਨੂੰ ਛੱਡ ਘੋੜਿਆਂ ਦੀਆਂ ਕਾਠੀਆਂ ਨੂੰ ਸੇਜਾ ਬਣਾਉਣਾ ਮਨਜ਼ੂਰ ਕਰ ਲਿਆ, ਪਰ ਜ਼ਾਲਮਾਂ ਦੀ ਹੀ ਨਾ ਮੰਨੀ। ਆਪਣੇ ਜ਼ਿੰਦਾ ਹੋਣ ਦਾ ਸਬੂਤ ਸਮੇਂ ਸਮੇਂ ਤੇ ਗੁਰੀਲਾ ਯੁੱਧ ਕਰਕੇ ਦਿੰਦੇ ਰਹੇ। ਹਿੰਦੂ ਸੱਚੀ ਭਾਰਤੀ ਦੇਸ਼ ਆਪਣਾ, ਯਾ ਕਿ ਹਰ ਚੀਜ਼ ਆਪਣੀ, ਦਰਿਆ ਉਗਨੇ ਵਾਲੇ ਅੱਛੇ ਐਪਲਸ ਮੈਂਗੋਸ ਸਪਾਈਸਿਸ। ਕਿਉਂ ਮਾਂ ਭਾਰਤੀਓਂ ਕੋ ਹੀ ਬੜੀ ਮੁਸ਼ਕਿਲ, ਸਵਾ ਲੱਖ ਨਾਲ ਇੱਕ ਲੜਾਉਣਾ, ਵੋਟੇ ਖਰੇ ਕਰ ਲਿਓ, ਝੂਠੇ ਸੱਚੇ ਕਰ ਲਿਓ, ਨਕਲ ਨੂੰ ਅਸਲ ਕਰਕੇ ਖਾਲਸਾਈ ਜਾਹੋ ਜਲਾਲ ਦਾ ਦਾਨ ਬਖਸ਼ੋ। ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ ਸਤਿ ਸ੍ਰੀ ਅਕਾਲ। ਉਹ
ਪੀਛਾ ਸ਼ੀਸ਼ਾ ਖੁੱਲ ਗਈ ਪਿਛਲਾ ਨਾਨੀ ਤੇ ਦਾਦੀ ਨੂੰ ਬਾਹਰ ਹੋਰ ਨਾ ਪੜਦਾ ਹੋ ਜੇ ਮੀਂਹ ਆ ਜੇ ਚੁੜੀਆਂ ਕਿੱਥੇ ਗਿਆ ਅੰਗਦ ਪ੍ਰਤਾਪ ਆਹ ਕੰਧ ਟੱਪ ਆਵਾਂਗੇ ਅੰਗਦ ਲੈ ਹੁਣ ਕੀ ਕੀਤਾ ਉਹ ਆਹ ਵੀ ਇੱਕ ਵਾਰੀ ਖੋਲ ਦਿੱਤਾ ਹਾਸੋ ਸ਼ੀਸ਼ਾ ਚੱਲ ਬਸ ਹੁਣ ਆ ਜਾ ਕੀ ਵੇਖਿਆ ਸੀ